ਬਹੁਚਰਚਿਤ ਨਕਲੀ ਕੀਟਨਾਸ਼ਕ ਸਕੈਂਡਲ ਦੇ ਮੁੱਖ ਮੁਲਜ਼ਮ ਮੰਗਲ ਸਿੰਘ ਦੇ ਕੋਲੋਂ ਬਰਾਮਦ ਹੋਇਆ ਇੱਕ ਰਿਵਾਲਵਰ ਅਤੇ ਲੱਖਾਂ ਰੁਪਏ ਦੀ ਵਿਦੇਸ਼ੀ ਕਰੰਸੀ ਰਾਮਾ ਮੰਡੀ ਥਾਣੇ ਦੇ ਮਾਲਖਾਨੇ ਵਿੱਚੋਂ ਗਾਇਬ ਹੋ ਗਈ ਹੈ, ਜਿਸ ਦੇ ਦੋਸ਼ ਹੇਠ ਰਾਮਾ ਮੰਡੀ ਵਿਖੇ 2015 ਸਮੇਂ ਤਾਇਨਾਤ ਮੁੱਖ ਅਫਸਰ, ਪੁਲਿਸ ਇੰਸਪੈਕਟਰ ਸਣੇ 3 ਪੁਲਿਸ ਮੁਲਾਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਰਾਮਾ ਪੁਲਿਸ ਵੱਲੋਂ ਦਰਜ FIR ਅਨੁਸਾਰ ਪਿਛਲੇ ਸਾਲ ਦੇ ਬਹੁਚਰਚਿਤ ਨਕਲੀ ਕੀੜੇ ਮਾਰ ਦਵਾਈਆਂ ਦੇ ਸਕੈਂਡਲ ਦੇ ਮੁੱਖ ਦੋਸ਼ੀ ਮੰਗਲ ਸਿੰਘ ਦੇ ਖਿਲਾਫ ਰਾਮਾ ਥਾਣੇ ਵਿੱਚ ਮੁਕਦਮਾ ਦਰਜ ਹੋਇਆ ਸੀ, ਜਿਸ ਦੀ ਤਫਤੀਸ਼ ਦੌਰਾਨ ਪੁਲਿਸ ਵੱਲੋਂ ਮੁਕਦਮਾ ਦਰਜ ਕਰਕੇ ਉਸ ਸਮੇਂ ਪੁਲਿਸ ਨੇ ਦੋਸ਼ੀ ਪਾਸੋਂ 4,11,710 ਰੁਪਏ ਇੰਡੀਅਨ ਕਰੰਸੀ, ਕੈਨੇਡਾ ਦੇ 3,090 ਡਾਲਰ, ਅਮਰੀਕਾ ਦੇ 11,264 ਡਾਲਰ ਤੇ ਭਾਰੀ ਸੋਨੇ ਸਮੇਤ 1 32 ਬੋਰ ਦਾ ਰਿਵੋਲਵਰ ਤੇ 27 ਕਾਰਤੂਸ ਬਰਾਮਦ ਕੀਤੇ ਸਨ, ਜੋ ਕਿ ਹੁਣ ਪੁਲਿਸ ਥਾਣੇ ਦੇ ਮਾਲਖਾਨੇ ਵਿੱਚੋਂ ਗਾਇਬ ਨੇ। ਪੁਲਿਸ ਥਾਣੇ ਵਿੱਚ DSP ਤਫਤੀਸ਼ੀ ਅਫਸਰ ਦੇ ਵੱਲੋਂ ਮੰਗਲ ਸਿੰਘ ਦਾ ਸਾਰਾ ਸਮਾਨ ਖੁਰਦ ਬੁਰਦ ਕਰਨ ਦੇ ਦੋਸ਼ ਹੇਠ ਉਸ ਸਮੇਂ ਦੌਰਾਨ ਰਾਮਾ ਮੰਡੀ ਥਾਣੇ ਵਿਖੇ ਤਾਇਨਾਤ ਇੰਸਪੈਕਟਰ ਗੁਰਸ਼ੇਰ ਸਿੰਘ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਬਰਾਮਦ ਕੀਤਾ ਸੀ ਪੁਲਿਸ ਨੇ ਔਰ ਪੁਲਿਸ ਥਾਣੇ ਰਾਮਾ ਦੇ ਮਾਲਖਾਨੇ 'ਚ ਪਿਆ ਸੀਗਾ, ਉਹਦੇ ਵਿੱਚ 4,11,000 ਭਾਰਤੀ ਕਰੰਸੀ ਸੀਗੀ, 390 ਕੈਨੇਡੀਅਨ ਡਾਲਰ, 11,624 ਅਮੈਰੀਕਨ ਡਾਲਰ ਸੀਗੇ, 52 ਗ੍ਰਾਮ ਸੋਨਾ ਸੀ, 30 ਗ੍ਰਾਮ ਚਾਂਦੀ ਸੀ ਅਤੇ ਇੱਕ ਜਰਮਨੀ ਦਾ ਬਣਿਆ ਹੋਇਆ ਰਿਵਾਲਵਰ ਸੀਗਾ, 27 ਰਾਊਂਡ ਸੀ ਰਿਵਾਲਵਰ ਦੇ 32 ਬੋਰ ਦੇ। ਉਹ ਸਮਾਨ ਜਿਹੜਾ ਸੀਗਾ ਉਹ ਬਾਅਦ ਚੈਕਿੰਗ ਕਰਦੇ ਪਤਾ ਲੱਗਾ ਕਿ ਮਾਲਖਾਨੇ 'ਚੋਂ ਗਾਇਬ ਸੀਗਾ। ਇੰਸਪੈਕਟ ਆਪਣੇ SHO ਜਿਹੜੇ ਹੁਣ ਲੱਗੇ ਨੇ ਮਨੋਜ ਕੁਮਾਰ, ਇਹਨਾਂ ਦੀ ਇਨਕੁਆਇਰੀ ਕੀਤੀ ਉਸ ਸਾਰੇ ਕੇਸ ਦੀ ਔਰ ਇਹਨਾਂ ਦੀ ਰਿਪੋਰਟ ਦੇ ਉੱਤੇ ਉਸ ਵੇਲੇ ਦੇ SHO ਇੰਸਪੈਕਟਰ ਗੁਰਸ਼ੇਰ ਸਿੰਘ, ਹਵਲਦਾਰ ਮੁਨਸ਼ੀ ਸੀਗੇ ਆਪਣੇ ਇਕਬਾਲ ਸਿੰਘ ਅਤੇ ਕਾਂਸਟੇਬਲ ਮਨਪ੍ਰੀਤ ਸਿੰਘ ਦੇ ਖਿਲਾਫ਼ ਮੁਕਦਮਾ ਦਰਜ ਕੀਤਾ।